ਤੇ ਤੁਹਾਨੂੰ ਚੌਧਰੀ ਹਦਾਇਤ ਦੇ ਨਾਂ ਤੋਂ ਜਾਣਦੇ ਨੇ ਸਾਰੇ ਇੱਥੇ? ਹਾਂ ਅਸੀਂ ਹੁੰਦਲ ਜੱਟ ਹੁੰਦਲ ਜੱਟ। ਮਈਆਂ ਘਰ ਵਰਿਆਮਾਂ ਦੇ ਤੇ ਘੋੜੀਆਂ ਘਰ ਸੁਲਤਾਨਾਂ ਦੇ। ਇਹ ਮਈਆਂ ਵਰਿਆਮਾਂ ਲੋਕਾਂ ਦੇ ਘਰ 'ਚ ਨੇ। ਚੰਗੀ ਲੈਣੀ ਚਾਹੀਦੀ, ਚੰਗੀ ਮੈਂ ਸੇਵਾ ਚੰਗੀ ਕਰਨੀ ਚਾਹੀਦੀ ਹੈ। ਇਹ ਨਹੀਂ ਮਾਰਦੀਆਂ ਤੇ ਬੱਚਾ ਮਗਰ ਮਰਨੇ ਦੇਣਾ ਚਾਹੀਦਾ। ਬੱਚਾ ਸਾਲ ਦੇ ਵਿੱਚ ਮੈਂ 70-80 ਹਜ਼ਾਰ ਦਾ ਵੇਚਣਾ, ਮੈਨੂੰ ਕਿਸੇ ਦਾ ਨਹੀਂ ਪਤਾ। ਉਹ ਬੂਰਾ ਕੱਟਾ ਵੇਖਿਆ ਜੇ? ਹਾਂਜੀ ਹਾਂਜੀ। ਐਸੇ ਸੂਏ ਦਾ ਜੇ ਅਸੀਂ ਦੀ ਮਾਂ ਚ ਹੁੰਦੇ ਵੇਖਿਆ ਜੇ? ਜ਼ਬਰਦਸਤ ਹੈ। ਉਹ ਤਾਂ ਤਿਆਰ ਹੈ ਮਾਸ਼ਾਅੱਲਾ। ਮਈਆਂ ਟੱਪਦੇ ਅਯੋ ਦੀ ਮਾਂ ਚੋਂਦੇ ਹੋ ਤੁਸੀਂ? ਉਹਦੀ ਮਾਂ ਚ ਹੁੰਦੇ ਆ। ਯਾਨੀ ਤੁਸੀਂ ਇਹ ਨਿਚੋੜ ਕੱਢਿਆ ਕਿ ਅਗਰ ਕਿਸੇ ਨੇ ਰੱਖਣੀ ਹੈ ਇੱਕ ਵੀ ਮੱਝ ਰੱਖੇ ਉਹਦੀ ਵੀ ਸੇਵਾ ਕਰੇ ਤਾਂ ਸੌੜਾ ਨਾ ਪਏ। ਹਾਂ ਸੇਵਾ ਕਰੇ। ਇਹ ਨਹੀਂ ਮਾਰਦੀਆਂ, ਇਹ ਕਰਮ ਵਾਲੀਆਂ ਨਹੀਂ ਮਾਰਦੀਆਂ। ਰਾਤ ਨੂੰ ਰੱਬ ਅੱਗੇ ਦੁਆ ਕਰਦੀਆਂ ਨੇ। ਇਹਨਾਂ ਨੂੰ ਰਾਤ ਨੂੰ ਫਰਿਸ਼ਤਾ ਪੁੱਛਣ ਆਉਂਦਾ ਹਾਂ ਮੈਂ ਮਾਂ ਤੁਹਾਡੀ ਸੇਵਾ ਚੰਗੀ ਕਰਦਾ। ਓਏ ਹੋਏ ਜ਼ਬਰਦਸਤ। ਖੀਰ ਘੱਟ ਰਿਹਾ ਜੱਜ ਤੋਂ। ਹਾਂ ਮੇਰੀ ਕੋ ਲੈਣ ਹੋ ਰਹੇ ਯਾਰ, ਮੈਂ ਕਿ ਦਰਵੇਸ਼ੀ ਲੈਣ ਦਾ ਬੰਦਾ ਇੱਕੋ ਹੀ ਨਹੀਂ ਸੀ। ਜਦੋਂ ਮੈਂ ਸ਼ੁਰੂ ਹੋਇਆ ਤੇ ਯਾ ਮੇਰੇ ਮੌਲਾ ਕਾਰੋਬਾਰ ਕਰਨਾ ਤੇ ਐਸਾ ਦਾ ਕਰਨਾ ਕਿਤੇ ਕੋ ਬਹਿ ਕੇ ਨਾ ਪਹਿਲੇ ਮੈਂ ਕਿ ਨੀਅਤ ਠੀਕ ਹੈ ਤਾਂ ਸਾਰਾ ਕੁਝ ਠੀਕ ਹੈ। ਮੈਂ ਬਹੁਤੀਆਂ ਗੱਲਾਂ ਨਹੀਂ ਜਾਣਦਾ। ਅੰਦਰ ਸਾਫ ਹੈ ਤਾਂ ਸਾਰਾ ਕੁਝ ਸਾਫ। ਹੋ ਗਿਆ 40-45 ਸਾਲ ਕਾਰੋਬਾਰ ਕਰਦੇ ਆ। ਜੋ ਕੋਈ ਬੰਦਾ ਲੱਭ ਲੋ ਜਾ ਕੇ ਮੈਂ ਸ਼ਫੀ ਦੇ ਭੱਠੇ ਤੋਂ ਮਾਰ ਲੈਂਦਾ ਜੇ। ਉੱਥੇ ਜਾ ਕੇ ਮੇਰਾ ਨਾਂ ਲਿਓ। ਜੇ ਮੰਜੀਆਂ ਨਾ ਦੇਣਗੇ ਪਾਣੀ ਨਾ ਦੇਣਗੇ ਤਾਂ ਤੂੰ ਬੰਦਾ ਨਹੀਂ। ਤੇ ਕਹਿਣਗੇ ਬਾਕੀ ਕਿਤੇ ਕੋ ਬੰਦਾ ਹੈ। ਇਸ ਨੇ ਧੋਖਾ ਜ਼ਿੰਦਗੀ 'ਚ ਨਹੀਂ ਕੀਤਾ। ਇੱਕ ਵਾਹ ਜਿੰਨਾ ਨਹੀਂ ਕੀਤਾ ਨਾ ਕਿਨਾ ਝੂਠ ਮਾਰਿਆ। ਇੱਕੋ ਹੀ ਗੱਲ ਆ ਕੇ ਕਹਿੰਦਾ ਮੈਂ ਨਾ ਕਰਮਾਂ ਵਾਲੀਆਂ ਸੇਵਾ ਕਰੋ। ਇਹ ਭੁੱਖੀਆਂ ਨਹੀਂ ਮਰਨ। ਸਹੀ ਹੈ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਮੈਂ 18-20 ਲੱਖ ਦੇ ਬੱਚੇ ਸਾਲ 'ਚ ਵੇਚਣਾ। ਜਦੋਂ ਘੱਟ ਤੋਂ ਘੱਟ ਵੇਚਾਂ 15-16 ਹੁੰਦਾ 3 ਸਾਲ ਘਰ ਦੇ ਵੇਚੇ ਨੇ। 81 ਤੇ 170 ਮਈਆਂ ਨੇ ਦਿੱਤੇ ਨੇ। ਨੀਲੀ ਤੱਕ ਮੇਰੀਆਂ ਮਈਆਂ ਦੇ ਕੱਟੇ ਗਏ ਜੇ। ਛਵੀ ਦੇ ਭੱਠੇ ਜਾ ਕੇ ਪੁੱਛ ਲਓ ਵਪਾਰੀ ਖੜਦੇ ਤੇ ਤਰਲੇ ਲੈ ਕੇ ਖੜਦੇ। ਹਾਲਾਂਕਿ ਲੋਕ ਉਧਰੋਂ ਜਾ ਕੇ ਲਿਆਉਂਦੇ। ਉਦੋਂ ਜਾ ਕੇ ਲਿਆਉਂਦੇ। ਜਾ ਕੇ ਪੁੱਛ ਲਿਓ ਉੱਥੇ ਮੌਲਵੀ ਜਾ ਜੀ ਉਹਨੂੰ ਪੁੱਛੋ ਵੀ ਕਿੰਨੇ ਖੜੇ ਨੇ ਉੱਥੇ। ਉਹ ਇੱਥੋਂ ਖੜਦਾ ਉੱਥੇ ਉਹ ਲੋਕ ਸਵਾਰਸ਼ਾਂ ਦਿੰਦੇ ਯਾਰ ਉਸ ਬੰਦੇ ਕੋਲ ਲੈ ਕੇ ਆ। ਯਾਨੀ ਤੁਸੀਂ ਨੀਲੀ ਤੱਕ ਉਹ ਬੋਰੇ ਵਾਲਾ ਸਾਰੇ ਮਸ਼ਹੂਰ ਹੋ, ਤੁਸੀਂ ਉੱਥੋਂ ਤੱਕ ਤੁਹਾਡਾ ਨਾਂ ਚੱਲਦਾ। ਜਿੱਥੇ ਤੱਕ ਵਪਾਰੀ ਮੈਨੂੰ ਜਾਣਦੇ ਨਾ ਨਾਮ ਮੇਰੇ ਅੱਲਾ ਦਾ, ਉਸ ਇਲਾਕੇ 'ਚ ਵੀ ਲੋਕ ਕਹਿਣਗੇ ਭਈ ਕਿਤੇ ਕੋ ਬੰਦਾ है। बिस्मिल्लाहिर्रहमानिर्रहीम। अस्सलाम वालेकुम व्यूअर्स, आप देख रहे हैं बिज़नेस इन्फो। नाजरीन, बहुत ही कीमती और नायाब वीडियो है। मैं ये दावा कर सकता हूँ कि आपने बहुत सी वीडियो फार्मिंग के हवाले से देखी होंगी, मगर ऐसा फार्म, ऐसे जानवर और ऐसा शख्स जो बहुत कीमती मालूमात आप तक शेयर कर रहा है, ऐसा पहले नहीं देखा होगा। तो वीडियो को आखिर तक ज़रूर देखिएगा। चैनल को करिएगा सब्सक्राइब और साथ में बेल आइकन को भी दबा दीजिएगा। तो वीडियो मुकम्मल ज़रूर देखिएगा। मैं अंदर ही रहना वो ठंडा ही मैं जिन्नी गर्म होएगी ना उन्ना मैं तो बता देगी। जिन्नी गर्म होएगी ਇਹ ਲੋਕ ਮਈਆਂ ਨਹਿਰ ਚ ਵਾਰ ਖੁੱਲੇ ਪਾਣੀ। ਅਸੀਂ ਵੇਖੋ ਤੁਹਾਡੇ ਸਾਹਮਣੇ ਤਲਾਬ ਬਣਾਇਆ 5 ਤੋਂ 7 ਮਿੰਟ ਮਈਆਂ ਬਾੜਨੀਆਂ ਨੇ। 3 ਫੇਰੇ ਕਰਨੇ ਮਾਲ ਚਾਹੀਦਾ। 3 ਫੇਰੇ ਅਸੀਂ ਕਰਨੇ ਆ ਅਜੇ ਸਮਝ। 5 ਤੋਂ 7 ਮਿੰਟ ਬਾੜਨੀਆਂ ਨੇ ਉਸ ਵੇਲੇ ਬਾਹਰ ਕੱਢ ਦੇਣੀ। 8 ਵਾਰੀ ਇੱਕੋ ਵਾਰੀ ਬਸ। ਜਿੰਨੀ ਗਰਮ ਹੋਏਗੀ ਉਨੀ ਚੰਗੀ ਰਹੇਗੀ। ਜਿੰਨੀ ਮੈਂ ਠੰਡੀ ਹੋਏਗੀ ਉਹਦੇ ਵਾਲਾ ਕੰਮ ਹੋ ਜਾਏ। ਅਸੀਂ ਫਿਰ ਦਿੰਦੇ ਆ ਲਾਲ ਮਿਰਚਾਂ। ਅੱਛਾ। ਸਾਡੇ ਕੋਈ ਕੁਲੀਆ ਇੱਕ ਜਾਂਗੜੀ ਸੀ ਉਸ ਇਲਾਕੇ ਦਾ ਅੱਲਾ ਦਿੱਤਾ। ਪੂਰਾ ਭਾਈ ਆਦਮੀ ਤੇ ਪੂਰਾ ਮੁਸਲਮਾਨ ਬੰਦਾ ਸੀ। ਦਰਵੇਸ਼ਾਂ ਪੀਰਾਂ ਫਕੀਰਾਂ ਨੂੰ ਮੰਨਦਾ ਸੀ। ਅੱਛਾ। ਅਜੇ ਸਮਝ ਮੇਰਾ ਜਾਂਗੜੀਆਂ ਲੋਕਾਂ ਦਾ ਵਾਹ ਹੈ। ਇੱਕੋ ਹੀ ਉਹਨੇ ਕੁਲੀਆ ਨੇ ਆਖਿਆ ਤੁਹਾਡੀ ਜੂਹ ਦਾ ਪਾਣੀ ਹੈ ਭਾਰਾ, ਸਾਡੀ ਜੂਹ ਦਾ ਪਾਣੀ ਹੈ ਹੌਲਾ। ਲਾਲ ਮਿਰਚਾਂ ਦੇ ਲੂਣ। ਅਸੀਂ ਭਾਈ ਲਾਲ ਮਿਰਚਾਂ ਦੇ ਲੂਣ ਦਿੰਦੇ। ਕੱਖ ਕੰਨਾਂ ਨੇ ਜੇ ਦਿੰਦੇ ਜੇ ਚੌਥੇ ਪੈਵੇਂ ਹਰ ਮਹਿਨ ਮੂੰਹ 'ਚ ਦਿੰਦੇ ਹੋ? ਮੂੰਹ ਦਿੰਦੇ ਹੱਥ ਨਾਲ। ਹੱਥ ਮੱਝ ਚੰਗੀ ਵੀ ਹੋਏ ਸਿਹਤਮੰਦ ਵੀ ਫਿਰ ਵੀ ਦਿੰਦੇ ਹੋ? ਅਸੀਂ ਦਿੰਦੇ। ਯਾਨੀ ਇਹ ਤੁਹਾਨੂੰ ਰੂਟੀਨ ਇਹ ਬਣਾ? ਰੂਟੀਨ ਹੈ ਸਾਡੀ। ਯਾਨੀ ਅਸੀਂ ਇਹ ਕਹਿ ਸਕਦੇ ਕਿ ਤੁਹਾਡੀ ਮੱਝਾਂ ਦੀ ਸਿਹਤ ਦਾ ਰਾਜ਼ ਇਹ ਹੀ ਹੈ। ਵਾਹ ਲਾਲ ਮਿਰਚਾਂ ਦੇ ਲੂਣ। अच्छा, क्या कोई ऐसी कभी वाक़या पेश आया कि मझ ने जोर लेट सुटी है? ਇਹ ਆਇਆ ਸਾਨੂੰ। ਅਸੀਂ ਫਿਰ ਲਿਆ ਕੇ ਲਾਏ ਨੇ 2 ਟੀਕੇ 5 ਗ੍ਰਾਮ ਦੇ। ਇੱਕ ਟੀਕਾ ਹੁੰਦਾ 900 ਰੁਪਏ ਦਾ। ਉਹਦਾ ਮੈਨੂੰ ਨਹੀਂ ਨਾਮ ਦਾ, ਮੇਰਾ ਬੱਚਾ ਪੜਿਆ। अच्छा। ਉਹ ਅਸੀਂ ਲਾਏ ਨੇ। ਦੂਜੇ ਦਿਨ ਮੈਂ ਖੜੀ ਖਲੋਤੀ ਨੇ ਉੱਥੇ ਖੜੀ ਖਲੋਤੀ ਤੇ ਮੈਂ ਜੋ छोड़ छड़ी। ਮੈਂ ਅੱਜ ਕਰਕੇ ਆਸਰਾ ਕੀਤਾ ਉਹ ਤੋੜਾ ਫੜ ਕੇ ਤੇ ਅੱਜ ਮੈਂ ਕੀਤਾ 1 ਮਿੰਟ ਜਿੱਥੇ ਜਾ ਕੇ। ठीक है। ਫਿਰ ਉਹ ਮੈਂ ਜਿਹੜੀ ਦਿਹਾੜੀ ਤੋਂ ਲਾ ਦੇਣਾ ਉਹ ਫਿਰ ਮੈਂ ਪਣਾ ਮਾਰਦੀ। हाँ, ਇਹ ਸਮਝ कुछ देसी टोटका भी है ਕੀ ਮਤਲਬ? ਵੀ ਦੇਹੜੀ ਦੇ ਜਾਨਵਰ ਟਾਈਮ ਸਿਰ ਛੋੜ ਛੱਡਦਾ। ਹਾਂਜੀ। ਦੇਹੜੀ ਦੇ ਜਾਨਵਰ ਨੂੰ ਕੋਈ ਸ਼ਾਇਦ ਦੇਖੋ ਇਹ ਸਮਝਿਆ ਨਾ ਭਈ ਉਸੇ ਵੇਲੇ ਅਸੀਂ ਸਾਡੇ ਕੋਲ ਕਿਸੇ ਵੇਲੇ ਬਾਈ ਕਮੀ ਪੇਸ਼ੀ ਹੋਈ ਨਹੀਂ ਫਸੇ ਹੁੰਦੇ ਆ। ਮੈਂ ਉਹਨੂੰ ਦੇ ਦਈਏ ਉਸੇ ਵੇਲੇ ਖੰਡ ਤੇ ਲੂਣ ਪਾ ਕੇ ਖੰਡ ਹੋਏ ਅੱਜ ਬਾਅਦ ਲੂਣ ਹੋਏ। ਸਮਝਿਆ ਕੋਈ ਝਾਟ ਕੁੱਤੇ ਹੁੰਦਾ ਪਿਆ। ਅੱਛਾ। ਮੈਂ ਸੋਚ ਛੱਡੀ। ਜਿਹੜੇ ਲੋਕ ਮੁਨਾਫਾ ਹੀ ਲੈਣਾ ਚਾਹੁੰਦੇ ਨੇ ਇਸ ਕਾਰੋਬਾਰ 'ਚੋਂ ਕਿਸ ਤਰ੍ਹਾਂ ਮੁਨਾਫਾ ਲਿਆ ਜਾ ਸਕਦਾ? ਇਹ ਹੀ ਨਫਾ ਹੀ ਨਫਾ। ਅਗਰ ਜਾਨਵਰ ਚੰਗਾ ਹੈ ਸੁਥਰਾ ਹੈ ਤੇ ਫਿਰ ਨਫਾ ਹੈ। ਨਫਾ ਹੀ ਨਫਾ। ਤੇ ਜੇ ਜਾਨਵਰ ਕੋ ਦੁੱਧ ਲਈ ਜਾਂਦੇ ਹੋ ਫਿਰ ਲਈ ਜਾਂਦੇ ਮੈਨੂੰ ਚੋੜ ਚੜਿਆ ਤੇ ਮੇਰੀ ਗੱਲ ਸੁਣ, ਮੇਰੀ ਹੁਣ ਗੱਲ ਸੁਣੋ। ਮੈਂ ਫੰਡਰ ਮੈਂ ਅਬਲ ਤੇ ਮੈਂ ਦਿੰਦਾ ਨਹੀਂ। ਮੈਂ ਨਹੀਂ ਦਿੰਦਾ। ਜੇ ਮੈਂ ਦੇਣਾ ਮੈਂ 2 ਲੱਖ ਤੋਂ ਘੱਟ ਨਹੀਂ ਦਿੰਦਾ ਤੇ ਦੇਣਾ ਰੱਖਣ ਵਾਲਿਆਂ ਨੂੰ
2 ਲੱਖ ਤੋਂ ਘੱਟ ਮੈਂ ਖੰਗਣੀ ਮੈਂ ਨਹੀਂ ਜੇ ਵੇਚਦਾ, ਇੱਕ ਧਾਰ 2 ਦਿਨਾਂ ਦਿੰਦੀ ਹੋਵੇ। ਇਹ ਮੇਰੇ ਕੋਲ ਤਰਲੇ ਨਾਲ ਬੰਦੇ ਖੜਦੇ ਜੀ। ਉਹ ਹੀ ਨੂਰਪੁਰ ਦਾ ਜਿਹੜਾ ਡਿਪਟੀ ਇਕਬਾਲ ਨਾ, ਜੀ ਉਹਦਾ ਭਰਾ ਮੇਰੇ ਕੋਲ ਮਈਆਂ ਖੰਗਣੀਆਂ ਖੜਦਾ, ਜਾਂ ਇੱਦਾਂ ਦੇ ਹੋਰ ਨੇ ਬੰਦੇ ਉਹ ਖੜਦੇ ਨੇ, ਸਾਰੇ ਬੰਦੇ ਮੇਰੇ ਕੋਲ ਖੰਗਣੀ ਮੈਂ ਲੈ ਸਕਦਾ। ਮੈਂ 3-4 ਲੱਖ ਰੁਪਏ ਦੀ ਮੈਂ ਆਪੀ ਲੈਣੀ ਤੇ ਮੈਂ ਲੱਖ ਸਵਾ ਦੀਆਂ ਸੀ ਮੰਗਤੇ ਦੇਣੀ, ਮੌਤ ਨਹੀਂ ਹੋ ਜਾਂਦੀ, ਮੈਨੇ ਮਰ ਨਹੀਂ ਜਾਣਾ, ਬਿਲਕੁਲ ਮੈਂ ਮੋਲ ਨਾ ਮੈਂ ਦਿੰਦਾ ਜੀ। ਮੈਂ ਹੁਣ ਮਈਆਂ ਵੇਚੀਆਂ ਜੇ ਤਿਆਰ ਹੋਈਆਂ, ਮੈਂ 4 ਲੱਖ ਤੋਂ 3.5 ਲੱਖ ਦਿੱਤੀਆਂ ਜੀ, ਤੇ 1000 ਨਾ ਦਿੱਤੀਆਂ ਨੇ ਬੰਦਿਆਂ ਨੇ ਆਖਿਆ ਯਾਰ ਤੇਰੀ ਮਿਹਰਬਾਨੀ, ਸਾਡੀ 1000 ਹੋਣੀ ਚਾਹੀਦੀ। ਦੁਆਲੇ ਦੇ ਬੰਦਿਆਂ 20 ਕਰੋੜ ਰੁਪਇਆ ਕਮਾਇਆ ਜੇ ਮੇਰੇ ਕੋਲ ਲੈ ਕੇ, ਜਿਹਨੂੰ ਮਰਜ਼ੀ ਇੱਥੇ ਪੁੱਛ ਲਵੋ। ਠੀਕ ਹੈ, ਮੈਂ 5 ਰੁਪਏ ਦਾ ਰਵਾਦਾਰ ਨੇ। ਜਾਂ ਇਹ ਵੀ ਗੱਲ ਇੱਥੇ ਕਰੇ ਕਰੋ ਇੰਜੀ ਗੱਲ ਨਹੀਂ। ਇਹਦੇ ਤੁਸੀਂ ਮੱਝਾਂ ਨੂੰ ਵੰਡਾ ਪਾਉਂਦੇ ਹੋ 10 ਕਿਲੋ, ਇਹ 'ਚ ਪਾਉਂਦੇ ਕੀ ਹੈ? ਮੈਂ ਦਲੀਆ ਪੱਕੇ ਪਾਉਂਦੇ ਵੰਡੇ ਨਾ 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 ਮੈਂ ਤੁਹਾਨੂੰ ਦੱਸਣਾ ਹੁੰਦਾ। ਹਾਂ, ਮੈਂ ਸਾਰੀ ਉਮਰ ਦੇ ਪੱਕੇ ਵੰਡੇ ਪਾਉਂਦਾ ਜੇ। ਕਿਹੜੇ? ਕਰਾ ਹੁਣੇ ਤੁਹਾਨੂੰ ਦੱਸਣੇ ਆ। ਅੱਛਾ ਮੇਰਾ ਜਦੋਂ ਮਹੀਨਾ ਚੜ੍ਹਨਾ, ਹੁਣ ਨੇੜੇ ਲੱਗ ਗਏ ਇਹਦੇ ਵੰਡੇ। ਅੱਛਾ, ਮਹੀਨਾ ਚੜ੍ਹਨਾ, ਟਰੱਕ ਕਰਿਆ ਦਾ ਨਾ, ਟਰੱਕ ਚੁੱਕ ਦੇਣਾ, ਟਰੱਕ ਖਲ ਦੇਣਾ, ਮੈਂ 3 ਵੰਡੇ ਬਸ ਪਾਉਂਦਾ ਜੇ 12 ਮਹੀਨੇ। ਕਈ ਲੋਕ ਕਹਿੰਦੇ ਨੇ ਕਿ 1 ਨੰਬਰ 2 ਨੰਬਰ ਦਾ ਵੀ ਚੱਕਰ ਹੁੰਦਾ ਹੈ ਵੈਰ 'ਚ। ਮੈਂ ਤੇ ਨਹੀਂ ਜੇ 2 ਨੰਬਰ ਲੈਂਦਾ, ਮੈਨੂੰ ਤਾਂ 2 ਨੰਬਰ ਬੰਦਾ ਪਿੱਛੋਂ ਕਰੇ ਤੇ ਮੈਂ ਕੰਨ ਫੜਾ ਛੱਡਣਾ। ਪਤਾ ਕਿਵੇਂ ਚੱਲਦਾ ਹੈ ਪਤਾ। ਪਹਿਲਾਂ ਤਾਂ ਬੰਦੇ ਰੱਬ ਨੇ ਅੱਖਾਂ ਨਹੀਂ ਦਿੱਤੀਆਂ, ਅੱਛਾ ਹੁਣ ਸਾਨੂੰ ਦੱਸਣਾ ਹੁੰਦਾ। ਚੱਲ ਠੀਕ ਹੈ। ਕਰਾ ਤੇ ਚੋਖਰ ਤੇ ਚੁੱਕ ਖਾਲ, ਮੈਂ ਖਾ ਪਾਣਾ, ਮੈਂ 3 ਵੰਡੇ ਕੋੜੀ ਖਾਲ ਨਹੀਂ ਪਾਉਂਦੇ? ਹੈ ਕੋੜੀ ਖਾਲ ਮੈਂ ਨਹੀਂ ਪਾਉਂਦਾ, ਬਿਲਕੁਲ ਨਹੀਂ ਪਾਉਂਦਾ। ਕੀ ਕਰਦਾ ਜੇ ਮੈਂ ਜਦੋਂ ਗਰਮੀਆਂ ਚੜ੍ਹਨੀਆਂ ਨੇ, ਹਾਂ 100 ਮਣ ਤਾਰਾ ਮੀਰਾ ਹਾਂ ਤੇ 100 ਮਣ ਸਰੋਂ ਹਾਂ ਉਹ ਲੈਣੀ ਏ, ਹਾਂ। ਉਹ ਭਿਆਣੀ ਏ, ਠੀਕ ਉਹ ਹੈ। ਭਿਆ ਕੇ ਅੰਦਰ ਧੱਛਣੀ, ਬਸ ਉਹ 200 ਮਣ ਪਾਣਾ ਜਦੋਂ ਗਰਮੀ ਚੜ ਜਾਣੀ ਤੇ ਕੱਥੇ ਤੱਕ ਉਹ ਬਸ ਅੱਲਾ ਦੀ ਸਪਰ ਠੀਕ ਹੈ, ਯਾਨੀ ਉਹ ਵੰਡੇ 'ਚ ਰਲਾਈ ਜਾਣਾ ਉਹ ਸਭ ਪਾਣਾ ਜੀ ਰੋਜ਼ਾਨਾ, ਹਾਂ। ਮੱਝਾਂ ਨੂੰ ਤੇ ਗਾਈਆਂ ਨੂੰ? ਸਾਰੀਆਂ। ਤੇ ਸਰਦੀਆਂ 'ਚ? ਹੈ ਸਰਦੀਆਂ 'ਚ ਸਿਆਲ ਦੇ ਵਿੱਚ ਹੋਣਾ ਸੀ, 3 ਵੰਡੇ ਪਾਣੇ। ਕਿਹੜੇ? ਗਰਮੀ 'ਚ ਹੈ 3 ਵੰਡੇ ਪਾਣੇ ਨੇ। ਅੱਛਾ ਇਹ ਵੰਡਾ 12 ਮਹੀਨੇ ਪਾਣਾ। ਅੱਛਾ ਬੜੇਵੇਂ ਦੀ ਖਾਲੀ ਤੇ ਕਰਾ ਚੋਕਰ ਅਸੀਂ 12 ਮਹੀਨੇ ਆਪਣੇ ਟੱਕ ਦਾ ਪਾਣਾ ਹੈ। ਅੱਛਾ। ਜਿਹੜੀ ਸਰੋਂ ਦਾ ਤਾਰਾ ਮੀਰਾ ਉਹ ਅਸੀਂ ਫਾਲਤੂ ਪਾਣਾ ਗਰਮੀਆਂ ਦੇ ਵਿੱਚ। ਇਹ ਵੰਡਾ ਤੂੜੀ ਦੇ ਪਾਉਂਦੇ ਜਾਂ ਹਰੇ ਪੱਠੇ ਤੇ? ਸਿੱਧੀ ਹੁਣ ਤੈਨੂੰ ਦੱਸਣਾ ਪਈ ਗੱਲ। ਸੁੱਕੀ ਤੂੜੀ ਹੋਣੀ ਤੈਨੂੰ ਦੱਸਣਾ ਸਾਡੀ ਖੁੱਲੀ ਪਈ ਹੈ। ਹਾਂ ਸੁੱਕੀ ਤੂੜੀ ਅਸੀਂ ਪਾਉਂਦੇ ਜੇ, ਠੀਕ ਹੈ ਖਾਲ ਤੇ ਕਰਾ ਅਸੀਂ ਭਿਉਂਦੇ ਜੇ, ਠੀਕ ਹੈ ਉਹ ਵੇਖੋ ਟੱਪ ਪਏ ਨੇ ਠੀਕ ਹੈ। ਸਰਦੀਆਂ 'ਚ ਵੀ ਤੇ ਗਰਮੀਆਂ 'ਚ ਵੀ ਭੇ ਕੇ? ਆਪੇ। ਠੀਕ ਹੈ। ਇਹ ਅਸੀਂ ਸੁੱਕੀ ਤੂੜੀ ਪਾ ਕੇ ਖੁੱਲੀ ਦੇ ਵਿੱਚ, ਹਾਂ ਹਾਂ ਤੇ ਪਿੱਛੋਂ ਮੇਰੇ 2 ਪੁੱਤਰਾਂ ਨੇ, ਹਾਂ ਅਸੀਂ ਨੌਕਰਾਂ ਕੋਲ ਨਹੀਂ ਜੇ ਵੰਡੇ ਪਾਉਂਦੇ, ਠੀਕ ਹੈ, ਬਿਲਕੁਲ ਨਹੀਂ ਜੇ ਪਾਉਂਦੇ। ਬੜੀ ਗੱਲ ਅਸੀਂ ਹੈ। ਆਪ ਪਾਉਂਦੇ। ਮੈਂ ਜਦੋਂ ਇਕੱਲਾ ਹਾਂ ਮੈਂ ਬੰਦੇ ਨਾਲ, ਉਦੋਂ ਹੀ ਮਾਂ ਆਪ ਨਾਲ ਪਾਉਂਦਾ ਸੀ ਉੱਤੇ ਚੜ ਕੇ। ਅੱਛਾ ਦੇਖੋ ਤੁਸੀਂ ਇਸ ਗੱਲ ਨੂੰ ਸੋਚੋ, ਜੇ ਮੈਂ ਸ਼ੁਰੂ ਤੋਂ ਲੈ ਕੇ ਇੰਜ ਸਾਂਭੀਆਂ ਤੇ ਮੈਂ ਹੁਣ ਵੀ ਤਾਂ ਹੀ ਸਾਂਭੀਆਂ ਨੇ। ਮਾਸ਼ਾਅੱਲਾ। ਮੈਂ ਸ਼ੁਰੂ ਤੋਂ ਲੈ ਕੇ ਇੰਜ ਹੀ ਮੀਆਂ ਸਾਂਭੀਆਂ। ਤੁਹਾਨੂੰ ਮੱਝਾਂ ਨਾਲ ਪਿਆਰ ਹੈ ਜਿਹੜਾ ਤੁਸੀਂ ਇੰਨੇ ਜਾਨਵਰਾਂ ਦੀ? ਮੈਨੂੰ ਹਾਰ ਜਰਮਨ ਨਾਲ ਬੜਾ ਪਿਆਰ ਹੈ। ਮੱਝਾਂ ਤੁਸੀਂ ਲਿਆਉਂਦੇ ਕਿੱਥੋਂ? ਇੱਥੋਂ ਹੀ ਲਈਆਂ ਜੀ? ਨਹੀਂ ਹਾਂ ਮਈਆਂ ਮੈਂ ਤੁਹਾਡੇ ਦੇ ਵਿੱਚ ਬੰਦੇ ਨੇ ਸਾਈਵਾਲ, ਅੱਛਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਜਗਿਆ। ਅੱਛਾ ਕਿ ਤੁਸੀਂ ਅੱਡੇ ਤੋਂ ਲੈਂਦੇ ਹੋ। ਲੋਕਾਂ ਦੇ ਨੇ ਅੱਡਿਆਂ ਤੋਂ ਮੱਝਾਂ ਲਈਏ ਤਾਂ ਕਈ ਦਫਾ ਫਰਾਡ ਵੀ ਕਰ ਛੱਡਦੇ ਨੇ, ਤੁਹਾਡੇ ਨਾਲ ਨਹੀਂ ਕਰਦੇ? ਨਾ ਮੈਂ ਕੰਨ ਫਲਾਸ਼ ਨਾ ਬੰਦੇ, ਮੈਂ ਪੈਸੇ ਚੰਗੇ ਦੇਣਾ ਮਾਲ 'ਚ। ਉਹ ਜਿਹੜੇ ਬੰਦੇ ਸਾਹੀਵਾਲ ਦੇ ਨੇ ਤੁਹਾਨੂੰ ਸਾਹੀਵਾਲ ਨੂੰ ਲਿਆ ਕੇ ਦਿੰਦੇ ਨੇ? ਉਹ ਐ ਸਾਈਵਾਲ ਦੇ ਨੇ, ਹੂੰ ਉਹ ਕਹਿੰਦੇ ਨੇ ਸਾਡੇ ਦੇ ਨਾਲ ਚੱਕ ਨੇ, ਅਸੀਂ ਚੱਕਾਂ 'ਚ ਤੁਹਾਨੂੰ ਲਿਆ ਕੇ ਦੇਣੇ। ਨਹੀਂ ਫੇਰ ਟੁਰ ਕੇ ਹਾਂ। ਸਾਹੀਵਾਲ ਦੀ ਲੈ ਜਾਓ। ਹਾਂ। ਜੂ ਪੱਕੀਏ ਕਿਸੇ ਮੈਂ ਅੱਖ 'ਚੋਂ ਪਾਣੀ ਨਾ ਡਿੱਗੇਗਾ, ਪਾਣੀ ਲਾਗਣਾ ਹੋਵੇਗਾ, ਬਿਲਕੁਲ ਹੂੰ ਐਡੀ ਜੂ ਪੱਕੀ ਸਾਹੀਵਾਲ ਦੀ ਬੜੀ ਗੱਲ ਹੈ। ਅਰੇ ਜੇ ਕਿਸੇ ਨੂੰ ਹੈ ਜਿਹੜੀ ਤੁਹਾਡੀ ਮੱਝਾਂ ਨੇ ਇਹ ਸਾਲ 'ਚ ਕਿੰਨੇ ਕੁ ਮਹੀਨੇ ਦੁੱਧ ਸਹੀ ਦੇ ਜਾਂਦੀਆਂ ਨੇ? ਸਾਲ 'ਚ ਹਾਂ ਇਹਨਾਂ ਦੇ ਭਾਅ ਨਹੀਂ ਲੱਗਦਾ। ਸਾਲ ਤੇ ਇੰਜ ਸੂਈਆਂ ਹੁੰਦੀਆਂ ਨਹੀਂ, ਹਾਲੇ ਪਰਸੋਂ ਸੂਈਆਂ ਹਾਂ ਲੋਕਾਂ ਨੇ 3-4 ਮਹੀਨੇ ਮੱਝ ਦੁੱਧ ਦਿੰਦੀ, ਆਂਦੇ ਹੋਣਗੇ ਭਾ। ਤੁਹਾਡੀਆਂ ਬਹੁਤਾ ਦਿੰਦੀਆਂ ਨੇ? ਸਾਡੀਆਂ ਸੁੱਕਦੀਆਂ ਨਹੀਂ। ਨਹੀਂ ਸੁੱਕਦੀਆਂ? ਨਾ। ਮਾਸ਼ਾਅੱਲਾ। ਕੀ ਵਜ੍ਹਾ, ਕੀ ਪਾਉਂਦੇ ਹੋ, ਕੀ ਸੇਵਾ ਕਰਦੇ ਨਹੀਂ ਸੁੱਕਦੀ? ਦਸ ਸਾਲ ਖਾਨਦਾਨੀ ਦੀਆਂ ਗੱਲਾਂ ਨੇ। ਨਸਲ ਦੀ ਗੱਲ ਹੈ ਜਾਂ ਵੰਡੇ ਦੀ ਗੱਲ ਹੈ? ਸੁਣੋ। ਅੱਛਾ ਫਿਰ ਚਾਚਾ ਪਹਿਲੇ ਕਲੀਅਰ ਕਰਿਓ, ਨਸਲ ਦੀ ਗੱਲ ਹੈ ਕਿ ਵੰਡੇ ਦੀ ਗੱਲ ਹੈ? ਨਹੀਂ ਨਸਲ ਦੀ ਵੀ ਗੱਲ ਹੈ ਤੇ ਸੇਵਾ ਦੀ ਵੀ ਗੱਲ ਹੈ। ਦੋਵੇਂ? ਹਾਂ। ਨਸਲ ਵੀ ਹੋਏ ਤੇ ਸੇਵਾ ਵੀ ਹੋਏ। ਮੇਰੀ ਗੱਲ ਸੁਣੋ, ਤੁਸੀਂ ਕੋ ਬਾਲ ਨਹੀਂ ਤੁਸੀਂ ਸਿਆਣੇ ਹੋ। ਹੂੰ ਇਹ ਪਿੰਡ ਸਾਰਾ ਹੀ ਹੈ, ਹੂੰ। ਇਹ ਸਾਰੇ ਡੇਰੇ ਨੇ, ਹੂੰ। ਗੱਲਾਂ ਖਾਨਦਾਨੀ ਦੇ ਮੁੱਕਦੀਆਂ, ਹਾਂ ਗੱਲਾਂ ਨਸਲਾਂ ਤੇ ਮੁੱਕਦੀਆਂ। ਗੱਲਾਂ ਖਾਨਦਾਨੀ ਦੇ ਮੁੱਕਦੀਆਂ। ਜੀ ਜੀ ਸੰਡਾ ਚੰਗਾ ਹੋਵੇਗਾ, ਹੂੰ ਖਾਨਦਾਨੀ ਹੋਵੇਗਾ, ਹੂੰ। ਮੈਂ ਚੰਗੀ ਹੋਵੇਗੀ। ਹੂੰ। ਮੈਂ ਚੰਗੀ ਹੈਗੀ, ਸੰਡਾ ਭੈੜਾ ਛੱਡ ਦੋਗੇ ਤੇ ਉਹ ਬੱਚਾ ਨਹੀਂ ਸਹੀ ਹੋਣਾ। ਗੱਲਾਂ ਸਾਰੀਆਂ ਖਾਨਦਾਨੀ ਦੇ ਨੇ, ਜਿਵੇਂ ਬੰਦਿਆਂ ਦੀਆਂ ਖਾਨਦਾਨੀਆਂ ਨਾ, ਹੂੰ ਇਹ ਵੀ ਖਾਨਦਾਨੀਆਂ। ਠੀਕ ਹੈ। ਤੁਹਾਡੀ ਮੱਝ ਨੇ ਅੱਜ ਤੱਕ ਜਿਹੜਾ ਇੰਨੀ ਲਾਵਾਂ ਦਿੰਦੀਆਂ ਨੇ, ਹਾਂਜੀ। ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਆਪਣੇ ਹੱਥਾਂ ਨਾਲ ਚੋਇਆ ਕਿੰਨਾ ਦੁੱਧ ਕਿਸੇ ਮੱਝ ਕੋ ਚੋਇਆ ਅੱਜ ਦੇਖੋ ਤੱਕ? ਹੁਣ ਤੁਹਾਨੂੰ ਦੱਸ ਰਿਹਾ ਗੱਲ, ਹੂੰ ਜਿਹੜੀ ਮੈਂ ਤਰਨੀਜ ਸਾਡੀ ਦੇ ਵਿੱਚ ਸਾਰੀ ਦੁੱਧ 15-16 ਸਰਨਾਨਾ ਕਰੇ, ਹੂੰ ਮੈਂ ਨਹੀਂ ਰਾਜਾ 1 ਘੰਟਾ ਵੀ, 1 ਘੰਟਾ? ਦੁਬਾਰਾ ਵੀ ਨਹੀਂ ਖਾਂਦੀ ਪਾ ਜਾਂ ਕਿ ਦੁਆਲੇ ਵੀ ਬੰਦੇ ਗੱਲ ਕਹਿਣਗੇ। ਨਹੀਂ ਕਹਿੰਦੇ ਨੇ, ਅਸੀਂ ਸੁਣੀਏ ਸਾਂ ਤੇ ਸੁਣਿਆ ਉਹਨਾਂ ਕੋ 20-25 ਸੇਰ ਦੇਣ ਵਾਲੀ ਮੱਝਾਂ ਹੈ ਨੇ।
ਇਹੋ ਡਿਪਟੀ ਸਾਹਿਬ ਜਿਹੜੇ ਨੇ ਹਾਂ। ਡਾਕਟਰਾਂ ਦੇ, ਇਹ ਪਿਛਲੇ ਸਾਲ ਮੇਰੇ ਕੋਲ ਆਏ ਨੇ, ਮੇਰੇ ਕੋਲ 2 ਮਹੀਆਂ ਚਵਾਈਆਂ ਸਨ। ਅੱਛਾ ਡਿਪਟੀ ਡਾਇਰੈਕਟਰ ਲਾਈਵ ਸਟਾਕ। ਆਹ ਅੱਛਾ ਡਾਕਟਰ ਯੂਨਸ ਆ ਹਜੇ ਨਾਲ ਲੱਦਣ ਵਾਲਾ, ਅੱਛਾ ਹੁਣ ਬੇਸ਼ੱਕ ਬੋਲਿਓ। ਟੰਡੀ ਦੇ ਵਿੱਚ 100 ਨਵੇਂ ਦੇ ਵਿੱਚ ਵਧਿਆ, ਇੱਕ ਮੈਂ ਦੁੱਧ ਕੀਤਾ ਸੀ 24 ਸੇ, ਇੱਕ ਨੇ ਕੀਤਾ ਸੀ 23 ਸਿਰ, ਵਾਹ ਤੇ ਕਹਿੰਦਾ ਸੀ ਪਾਕ ਪਤਨ ਲੈ ਚਲੋ ਤੇ ਮੂੰਹ ਮੰਗੋ ਗੱਡੀਆਂ ਮੇਰੀਆਂ ਹੋਣਗੀਆਂ। ਵਾਹ ਫਿਰ ਉੱਥੇ ਪਾਕ ਪਤਨ ਸਾਡੀ ਡੇਅਰੀ 'ਚ ਤੁਹਾਨੂੰ ਸਾਣ ਦਿਆਂਗੇ। ਮੈਂ ਕਿਹਾ ਮੈਨੂੰ ਨਹੀਂ ਚਾਹੀਦਾ। ਫਿਰ ਉਹਨੇ ਆਖਿਆ 50-50 ਹਜ਼ਾਰ ਰੁਪਏ ਦੇਾਂਗੇ, ਮੇਰਾ ਤੋਬਾ, ਮੇਰਾ ਖੁਦਾ ਨਾ ਕਿਤੇ ਨਾ ਜਾਏ। ਮੈਂ ਆਖਿਆ ਉਹ 50-50 ਹਜ਼ਾਰ ਮੈਂ ਉੱਤੋਂ ਛੁੱਟ ਛੜਾਂਦਾ, ਓਏ ਹੋਏ ਮੈਨੂੰ ਪੈਸੇ ਨਹੀਂ ਚਾਹੀਦੇ, ਮੈਂ ਨਹੀਂ ਜਾਣਾ, ਓ ਕੀ ਬਾਤ, ਨਹੀਂ ਜਾਣਾ, ਕੀ ਨਹੀਂ ਬਾਤ। ਜਾਣਾ। ਹਦਾਇਤ ਸਾਹਿਬ ਮਜ਼ਾ ਆ ਗਿਆ। ਗੱਲ ਆ ਇਹ ਚੌਧਰੀਆਂ ਵਾਲੀ ਗੱਲ ਕੀਤੀ ਨਹੀਂ ਤੁਸੀਂ। ਜਾਣਾ। ਮੈਂ ਕਿਹਾ ਨਹੀਂ ਜਾਣਾ, ਗੱਲ ਚੌਧਰੀਆਂ ਵਾਲੀ ਕੀਤੀ ਤੁਸੀਂ। ਨਹੀਂ ਜਾਣਾ। ਮੈਂ ਕਿਹਾ ਭਾਈ ਬੰਦੇ ਚ ਤਾੜ ਹੋਣੀ ਚਾਹੀਦੀ ਹੈ। ਮੈਂ ਕਿਹਾ ਨਹੀਂ ਜਾਣਾ। ਬੜੀ ਗੱਲ ਹੈ, ਬੜੀ ਉਹ ਉਹਦਾ ਵਜ਼ੀਰ ਆਇਆ, ਹਾਂ ਮੈਂ ਗੱਲ ਕੀਤੀ, ਮੈਨੂੰ ਮੰਨ ਗਿਆ। ਹੂੰ ਕਿ ਜੋ ਡਿਪਟੀ ਡਾਕਟਰ ਤੁਹਾਨੂੰ ਮਿਲਿਆ ਨਾ, ਹਾਂਜੀ ਉਹ ਤੁਹਾਨੂੰ ਆਖਿਆ ਅੱਜ ਇੱਕ ਡਾਕਟਰ ਆਇਆ ਸੀ, ਉਹਨੇ ਆਖਿਆ ਤੇਰੀਆਂ ਗੱਲਾਂ ਹਾਲੇ ਵੀ ਪਈਆਂ ਹੁੰਦੀਆਂ। ਉਹਨੂੰ ਗੱਲ ਕੀਤੀ ਸੀ, ਆਹ 20 ਲੋਕਾਂ ਨਾਲ ਕਰਨੀ ਹੈ ਤੁਹਾਡੀ ਗੱਲ। ਆਈ ਹਦਾਇਤ ਉਹਨੇ ਮੇਰੇ ਨਾਲ, ਉਹ ਬੰਦੇ ਜੀ ਮੇਰੇ ਨਾਲ ਸੀ ਮੁੰਡਾ, ਤੀਸਰੀ ਪੜਦਾ, ਪਰਲੇ ਪਾਸੇ ਉਹ ਵੀ 18ਵੇਂ ਗੇੜ ਦਾ ਹੁਣ ਅਫਸਰ ਹੈ। ਉਹਨੇ ਆਖਿਆ ਮੇਰੇ ਨਾਲ ਸਾਡਾ ਪੜਦਾ ਸੀ, ਅੱਛਾ ਤੇਰਾ ਅੱਬਾ ਕਹਿੰਦਾ ਹੁੰਦਾ ਸੀ ਖੂਹ ਤੇ ਜਾਂਦੇ ਨਾ ਇਕੱਠੇ ਚੁੱਕੇ ਪੜ ਜਾਂਦੇ ਹਾਂ ਜਾਂਦੇ। ਹਾਂ ਮੈਂ ਬਚਪਨ ਤੋਂ ਲੈ ਕੇ ਇਹਨਾਂ ਨਾਲ ਗੱਲਾਂ ਕੀਤੀਆਂ ਨੇ। ਆਏ ਤੇ ਹਾਏ ਭਾਈ ਭੁੱਖੀਆਂ ਤੇ ਨੇ, ਆਏ ਹਾਏ ਓਏ ਸ਼ੁਰੂ ਤੋਂ ਲੈ ਕੇ ਆਈ ਸਮਝੇ ਨੇ, ਮੈਨੂੰ ਇਹਨਾਂ ਨਾਲ ਪਿਆਰ ਹੀ ਪੇਤਾ ਸੀ। ਓਏ ਹੋਏ ਤੁਸੀਂ ਮੱਝਾਂ ਦੀਆਂ ਗੱਲਾਂ ਕਰਦੇ ਹੋ ਗਿਆ, ਤੁਹਾਡੀਆਂ ਭੁੱਖੀਆਂ ਤੇ ਨਹੀਂ। ਤੁਹਾਨੂੰ ਕਸਰਤ ਨਹੀਂ। ਮੈਂ ਬੜਾ ਵੱਡਾ ਕਾਰੋਬਾਰ ਕੀਤਾ ਜੀ। ਮੈਂ 5-7 ਪਿੰਡਾਂ ਸ਼ਨਾਦਰਾਂ ਦਾ ਦੁੱਧ 20 ਸਾਲ ਲਿਆਂਦਾ ਜੀ। ਅੱਛਾ ਮੈਂ 42-43 ਮਣ ਤੱਕ ਦੁੱਧ ਸ਼ਹਿਰ ਖੜਿਆ ਜੀ। ਅੱਛਾ ਹਾਂ ਹਾਂ ਆ ਕੀ ਆ ਜੀ, ਕੁਹਾੜ ਤੱਕ ਸਾਰਿਆਂ ਤੱਕ ਪਿੰਡਾਂ ਤੱਕ ਮੈਂ ਦੁੱਧ ਚੁਆਇਆ ਜੀ। ਵਾਹ ਇਹ ਕਾਲੇ ਵਾਲੀ ਵੀ ਮੈਂ ਇੱਕ ਇੱਕ ਬੰਦੇ ਨੂੰ 30 ਮਹੀਆਂ 20 ਲਾ ਦਿੱਤੀਆਂ ਹਜੇ। ਠੀਕ ਹੈ, ਬੜੀ ਗੱਲ ਹੈ। ਮੈਂ ਛੋਟਾ ਕਾਰੋਬਾਰ ਨਹੀਂ ਕੀਤਾ, ਮੈਂ ਪੂਰੇ ਠਰਕ ਨਾਲ ਕਾਰੋਬਾਰ ਕੀਤਾ, ਨਾ ਰਾਤ ਰਾਮ ਦਾ ਨਾ ਦਿਨੇ ਰਾਮ। ਤੇ ਹੁਣ ਤੁਸੀਂ ਇੱਥੇ ਤੁਹਾਡੇ ਕੋਲ ਦੁੱਧ ਹੀ ਲੈ ਕੇ ਜਾਂਦੇ, ਤੁਸੀਂ ਆਪੇ ਸ਼ਹਿਰ ਜਾਂਦੇ ਮੈਂ ਹੋ? ਸਾਰੀ ਮਜ਼ਾਪੀ ਸ਼ਹਿਰ ਖਾਂ। ਸ਼ਹਿਰ ਤੇ ਹੁਣ ਲੋਕਾਂ ਕੋਲ ਨਹੀਂ ਨਹੀਂ, ਚਵਾਉਂਦੇ, ਅਸੀਂ ਨਹੀਂ ਕਿਸੇ ਕੋਲ ਜਾਂਦੇ। ਹੁਣ ਜ਼ਾਤੀ ਸਾਡੇ ਖੜ- ਕੱਪੜਿਆਂ ਨਹੀਂ ਜਾਂਦਾ। ਯਾਨੀ ਹੁਣ ਜ਼ਾਤੀ ਬੋਤਾ ਹੋ ਜ਼ਾਤੀ ਗਿਆ। ਸਿਰਫ ਅਸੀਂ ਆਪਣੇ ਖਾਂ। ਕਿੰਨਾ ਕੋ ਜਾਂਦਾ ਸਾਡਾ ਕਿ ਦੁੱਧ ਇਸ ਵੇਲੇ ਆ ਕੇ 16-17 ਮਾ ਰੋਜ਼ਾਨਾ ਦਾ ਜਾਂ ਇੱਕ ਟਾਈਮ? ਬੜੀ ਗੱਲ ਹੈ। ਕਿੰਨੇ ਜਾਨਵਰਾਂ ਤੋਂ ਇੰਨਾ ਮਿਲਦਾ? ਅਸੀਂ ਅੱਧੀਆਂ ਕਮੀਆਂ ਚੋਨੇ ਆ, ਚਲੋ ਅੱਧੀਆਂ ਕੋ ਵੱਧ ਚੋਂਦੇ ਹੋਵਾਂਗੇ। ਯਾਨੀ ਤਰੀਕ ਮਾਲ ਸਾਡਾ ਬਹੁਤਾ ਸੂਣ ਵਾਲਾ ਹੈ। ਯਾਨੀ ਤਰੀਕ ਚੋਂਦੇ ਹੋ? ਨਹੀਂ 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 ਨਹੀਂ, ਹੂੰ ਚੋਨੇ ਅਸੀਂ ਕੋਈ 60-65-70 ਦੇ ਅੱਗੇ ਪਿੱਛੇ। 60 ਮੱਝਾਂ ਚੋਂਦੇ ਹੋ? 60 ਤੇ 70 ਦੇ ਅੱਗੇ ਪਿੱਛੇ ਚੋਨੇ ਆ। ਉਹਨਾਂ ਚ ਕਈ ਤਾਜ਼ੀਆਂ ਹੁੰਦੀਆਂ, ਕਈ ਲੇਟ 2 ਹੁੰਦੀਆਂ। ਗਾਈਆਂ ਚੋਨੇ ਆ ਅੱਛਾ ਤੇ ਬਾਕੀ ਅਸੀਂ ਮੀਆਂ ਚੋਨੇ ਆ। ਗਾਈਆਂ ਅਸੀਂ 2 ਚੋਨੇ ਆ। ਇਹ ਗੱਲ ਹੂੰ। ਇਕਰੂ ਮੈਂ ਲਿਆਂਦੀ, ਹਾਂ ਜਦੋਂ ਅੱਗੋਂ ਗੰਮਾਂ ਤਿਆਰ ਅਸੀਂ ਵੱਛੀ ਵੀ ਨਾਲ ਹੀ ਸਾਵੀਂ ਤਿਆਰ ਹੋ ਪਈ ਹਜੇ। ਅੱਛਾ ਤੇ ਮੈਂ ਪੰਜ ਖਲੋਤਾ ਹਾਂ ਨਾ, ਹਾਂ ਤੇ ਨਾ ਮਾਂ ਨਾਲ ਪਰ ਦੂਜੇ ਪਾਸੇ ਬੰਦਾ ਲੱਭਦਾ ਸੀ ਤੇ ਨਾ ਵੱਛੀ ਨਾਲ ਲੱਭਦਾ ਹਜੇ। ਚਲੋ ਜੀ, ਬਹੁਤ ਸ਼ੁਕਰੀਆ, ਤੁਸੀਂ ਬੜੀ ਅਹਿਮ ਗੱਲਬਾਤ ਦਿੱਤੀ ਹੈ। ਅੱਲਾਹ ਤਾਲਾ ਤੁਹਾਨੂੰ ਜਜ਼ਾ ਦੇ।